या दूसरा कर्मचारी किसी ने मैं आकर के अभी तक ये नहीं पूछा कि आप छाती किस प्रकार से इकट्ठा होगा। साथियों, अगर इस प्रकार का व्यवहार 400-500 आदमियों के साथ किया जाता है, 200-400 आदमियों को भी नहीं पूछा जाता, तो एक आदमी अगर थाने में फरियाद लेकर के आएगा तो फिर तो ये छोड़ेंगे भी नहीं। साथियों, हर जगह कहीं भी जाओ, हर जगह सके एग्रीकल्चर महकमा जो डीजीओ और दूसरे कर्मचारी यहां बैठते हैं उनके नाक के नीचे इतना बड़ा घपला जो है एक सफेद और दूसरी दवाइयां जो नकली है, घटिया है, वो बेची जा रही है। साथियों, जिस प्रकार से ये जिस चीज की बनी है तो हमारी फसल को तो बर्बाद करेगा ही करेगा, लेकिन वो केमिकल है उससे कैंसर तक की बीमारियां फैलेंगी, उससे जान माल का भी नुकसान होगा। मैं सभी साथियों से निवेदन करता हूं कि हमें एकजुटता से, मजबूती से इस सरकार के सामने बड़ी मजबूती से डट करके हमें मुकाबला करना पड़ेगा। बाकी सारी बातें साथियों जनता भवन में लखविंदर जी ने साझी की, साथियों आप छपरे दिन जाओ। आज एक तरीक है पूरे देश भर के विच पुतले फूके जा रहे हैं हरियाणा भाजपा के। क्यों फूके जा रहे हैं? क्योंकि इस सरकार ने जिहड़ा 13 फरवरी 14 फरवरी 21 फरवरी नूं साढ़े ते गोलियां चलाईयां शंभू ते खनौरी मोर्चे च, इस सरकार के तीन भाजपा ने, भाजपा हरियाणा सरकार के तीन IPS तीन HPS अधिकारियों राष्ट्रपति अवार्ड देने वास्ते जिहड़ा है सिफारिशा कीतियां हुई हैं। एक तरफ से साढ़े ते वो हो रहा है, उस अज पूरे देश भर च प्रदर्शन हो रहा है। दूसरा, एक बिल्कुल समाज तो दरकारिया होया बंदा जिन्हें कि जो कुलविंदर कौर का मसला सी उसके उपर मोबाइल के उपर बार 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 बहुत भद्दीट प्राप्त शब्दावलियां लिखिया फेसबुक से अपने सोशल मीडिया से पाइया, उसका असं नाम भी जनतक नहीं करते क्योंकि कई बार कुछ सिर फिर हों और जो मैं नाम बोलूँगा साढ़ा ही बच्चा कुछ जाकर नुकसान कर दे, वो नहीं बोलेंगे। उसके खिलाफ असी 6वें महीने के पहले हफ्ते के अच्छ 2 महीने हो गए FIR नंबर 405 दर्ज करवाई। वो FIR दर्ज कराने बाद जोड़ा ये जाँच है जी महिला थाने की अध्यक्ष देती, थाना अध्यक्ष देती, असं बहुत वधिया मनिया भी एक महिला थाने की साड़ी SHO अगर जांच करूगी क्योंकि औरतों के खिलाफ साड़िया किसान महिला किसानों के खिलाफ बोलिया गया है तो एक बड़ी गंभीरता से ना लूगी तो मसला हल करूगी। लेकिन उस महिला साड़ी SHO ने साड़ी भैन ने इससे बिल्कुल सीरीयस नहीं हुई। 3 बार मैं फोन किया, 1 बार मैं जाके आया इस विषय से SP साहब ने किया, DSP साहब ने किया, अज भी उन्हें तुम देखा भी कैसे कह रहे थे, ऐसे कैसे बोल रहे हैं, पूछ रहे हैं मैडम की किया, कोई जांच की दसो, वो घरे गए दसो, उन्होंने बुलाया दसो, नहीं वो कहते साडा इंटरनल मामला है। मैं ना दसो जी कोई गल नहीं, जिमनी नहीं दसते ना दसो जी, लेकिन हूँ जिमें एटीट्यूड दिखा के साड़ी वो चले गए, कहते मेरे पास और बहुत सारे काम है, एक ही काम नहीं है मेरे पास, एवें बोल के साड़ी महिला SHO जी थाना देखती महिला थाना वो चले गए। हूँ साढ़े साहब खड़े ने, सत्यवान जी खड़े ने SHO साहब,
ਅਸੀਂ ਇਹਨਾਂ ਨੂੰ ਕਹਿੰਦੇ ਜਾਂ ਤਾਂ ਉਹਨਾਂ ਨੂੰ ਬੁਲਾ ਕੇ ਸਾਨੂੰ ਸਵਾਸ਼ਨ ਦੇਣ, ਜਾਂ ਇਹ ਉਹਨਾਂ ਤੋਂ ਮਸਲਾ ਲੈ ਕੇ ਦੂਜੇ ਨੂੰ ਦੇ ਦੇਣ, ਸਾਨੂੰ ਕੋਈ ਦਿੱਕਤ ਨਹੀਂ। ਜਿਹੜਾ ਸਾਡੇ ਆਇਆਂ ਤੋਂ ਬਾਅਦ ਸਾਡੀ ਗੱਲ ਨਹੀਂ ਸੁਣਦਾ, ਸਾਡੇ ਜਾਣ ਤੋਂ ਬਾਅਦ ਸਾਨੂੰ ਕੀ ਇਨਸਾਫ ਦੇ ਦੂਗਾ? ਅਸੀਂ ਥਾਣੇ ਆਏ ਬੈਠੇ ਹਾਂ, ਸਾਨੂੰ ਸਮਾਂ ਦੇਣ ਦੀ ਬਜਾਏ ਉਹ ਭੱਜ ਕੇ ਅੰਦਰ ਵੜ ਗਏ। ਤੁਸੀਂ ਦਫ਼ਤਰ ਹੈ ਤੁਹਾਡੇ ਕੋਲ, ਅਸੀਂ ਤਾਂ ਸੜਕਾਂ 'ਤੇ ਰਹਿਣ ਵਾਲੇ ਲੋਕ ਹਾਂ, ਕਿਸਾਨ ਹਾਂ, ਜ਼ਮੀਨਾਂ 'ਚ ਕੰਮ ਕਰਨ ਵਾਲੇ ਲੋਕ ਹਾਂ। ਤੁਹਾਨੂੰ ਪਰਮਾਤਮਾ ਨੇ ਨੌਕਰੀਆਂ ਦੇ ਰੱਖੀਆਂ, ਅਸੀਂ ਧੰਨਵਾਦ ਕਰੋ, ਸ਼ੁਕਰ ਕਰੋ ਉਸ ਪਰਮਾਤਮਾ ਦਾ, ਜਿਹਦੇ ਕਰਕੇ ਜਿਹਦੀ ਬਦੌਲਤ ਤੁਹਾਨੂੰ ਕੁਰਸੀਆਂ ਮਿਲੀਆਂ, ਜਿਹੜੇ ਤੁਸੀਂ ਨੌਕਰੀਆਂ 'ਤੇ ਹੋ। ਲੇਕਿਨ ਉਹਦਾ ਹੰਕਾਰ ਨਾ ਕਰੋ ਉਸ ਚੀਜ਼ ਦਾ, ਤੁਸੀਂ ਜਿਹੜਾ ਹੈ ਪਬਲਿਕ ਸੇਵਾ ਵਾਸਤੇ ਪਬਲਿਕ ਸੇਵਾ ਕਰੋ। ਕੋਈ ਵੀ ਫਰਿਆਦੀ ਆਉਂਦਾ ਉਹਦੀ ਫਰਿਆਦ ਸੁਣੋ। ਇੱਕ ਤਰ੍ਹਾਂ ਬਹੁਤ ਵੱਡੇ ਕੈਂਪ ਲਾਉਂਦੇ ਆ, ਐਸਪੀ ਸਾਹਿਬ, DGP, IG ਸਾਰੇ ਆ ਕੇ ਕਹਿੰਦੇ ਜੀ ਫਰਿਆਦ ਸੁਣੀ ਜਾਊਗੀ, ਤੁਹਾਡੀ ਫਰਿਆਦ ਸੁਣੀ ਜਾਊਗੀ। ਆ ਇੰਨੇ ਜਾਣੇ ਫਰਿਆਦ ਸੁਣਾਉਣ ਆਏ ਆ, ਜਿਹਨੂੰ ਫਰਿਆਦ ਸੁਣਾ ਆਏ ਉਹ ਭੱਜ ਗਏ, ਜਿਹਨੂੰ ਫਰਿਆਦ ਲੈ ਕੇ ਜਿਹਦੇ ਕੋਲ ਕੇਸ ਆ ਭੱਜ ਗਿਆ ਵਿੱਚ ਛੱਡ ਕੇ, ਉਹ ਐਟੀਟਿਊਡ ਦਿਖਾ ਕੇ ਭੱਜ ਗਿਆ, ਸੱਚੋ ਮੇਲਾ ਸਿਆਣਾ ਇੱਥੋਂ ਅੰਦਰ ਚਲੇ ਗਏ। ਐਵੇਂ ਦਾ ਮਾਹੌਲ ਬਣਾਓਗੇ ਤੁਸੀਂ? ਇਸ ਕਰਕੇ ਅਸੀਂ ਬੇਨਤੀ ਕਰਦੇ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਜਾਂਦੇ ਸਾਹਿਬ ਉਹਨਾਂ ਤੋਂ ਵਾਪਸ ਲਓ ਕੇਸ, ਜਾਣ ਸਾਨੂੰ ਕਹਿ ਕੇ ਜਾਣਾ, ਇਹ ਇਸ ਕਰਕੇ ਨਹੀਂ ਅਸੀਂ ਬੈਠੇ ਹਾਂ। 1 ਤਰੀਕ ਜੋ ਸਾਡਾ ਮੋਰਚਾ ਲੱਗਾ ਹੋਇਆ, 13 ਤਰੀਕ ਦਾ, ਅੱਜ 171 ਦਿਨ ਹੋ ਗਿਆ, ਪੂਰੇ 171 ਦਿਨ ਮੋਰਚੇ ਨੂੰ ਹੋ ਗਿਆ, ਮੋਰਚਾ ਪੂਰਾ ਚੜ੍ਹਦੀ ਕਲਾ ਚੱਲ ਰਿਹਾ। ਇਸ ਸ਼ੰਭੂ ਮੋਰਚਾ, ਖਨੌਰੀ ਮੋਰਚਾ ਅਤੇ ਰਤਨਪੁਰਾ ਸੰਗਰੀਆ ਮੋਰਚਾ, 3 ਜਗ੍ਹਾ ਮੋਰਚੇ ਲੱਗੇ ਹੋਏ ਆ। ਇਹਨਾਂ 100 ਦਿਨ ਪ੍ਰਤੀਦਿਨ ਜਿਹੜੇ ਵੀ ਪ੍ਰੋਗਰਾਮ ਦਿੱਤੇ ਜਾਂਦੇ ਆ ਉਹ ਪੂਰੇ ਦੇਸ਼ ਭਰ 'ਚ ਲਾਗੂ ਹੁੰਦੇ ਆ। ਪਿਛਲੇ ਕੁਛ ਦਿਨ ਪਹਿਲਾਂ ਅਖਬਾਰ ਦੇ ਮਾਧਿਅਮ ਰਾਹੀਂ, ਜਿਹੜੀਆਂ ਅੱਛੀਆਂ ਅਖਬਾਰਾਂ ਅਤੇ ਹੋਰ ਜਿਹੜਾ ਜਨਤਕ ਹੋਈ ਗੱਲ ਵੀ, ਭਾਜਪਾ ਸਰਕਾਰ ਨੇ, ਹਰਿਆਣਾ ਦੀ ਭਾਜਪਾ ਸਰਕਾਰ ਨੇ 3 IPS ਅਧਿਕਾਰੀ, ਜਿਨ੍ਹਾਂ ਦੀ ਸ਼ੰਭੂ, ਖਨੌਰੀ ਅਤੇ 1 ਕਰਨਾਲ ਰੇਂਜ ਦਾ IG, 3 HPS ਅਧਿਕਾਰੀ ਜਿਨ੍ਹਾਂ ਦੀ ਸ਼ੰਭੂ ਅਤੇ ਖਨੌਰੀ ਡਿਊਟੀ ਸੀ, ਜਿਨ੍ਹਾਂ ਨੇ 13 ਤਰੀਕ ਨੂੰ, 14 ਨੂੰ ਅਤੇ 21 ਤਰੀਕ ਨੂੰ ਕਿਸਾਨਾਂ 'ਤੇ ਤਸ਼ੱਦਦ ਕੀਤਾ, ਸਿੱਧੀਆਂ ਗੋਲੀਆਂ ਮਾਰੀਆਂ, ਸ਼ੁਭਕਰਨ ਨੂੰ ਸ਼ਹੀਦ ਕੀਤਾ, 433 ਜ਼ਖਮੀ ਕੀਤੇ, 5 ਕਿਸਾਨਾਂ ਦੀਆਂ ਅੱਖਾਂ ਲਈਆਂ। ਉਸ ਸਾਰੇ ਕਿਸਾਨਾਂ ਨੂੰ ਮਾਰਨ ਵਾਲਿਆਂ ਨੂੰ ਰਾਸ਼ਟਰਪਤੀ ਸਨਮਾਨ ਦੇਣ ਵਾਸਤੇ ਸਿਫਾਰਸ਼ਾਂ ਕੀਤੀਆਂ ਜਾ ਰਹੀਆਂ। ਇਹ ਸਾਥੀਓ, ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ, ਆਪਣਿਆਂ ਤੋਂ ਆਪਣਿਆਂ 'ਤੇ ਗੋਲੀ ਮਰਾ ਕੇ, ਕਿਉਂਕਿ ਜਿਹੜੇ ਕਿਸਾਨ ਪੁਲਿਸ ਵਾਲੇ ਜਾਂ ਆਰਮੀ ਵਾਲੇ ਕਿਸਾਨ ਮਜ਼ਦੂਰ ਦੇ ਬੱਚੇ ਆ ਸਾਡੇ ਆਪਣੇ ਆ, ਉਹਨਾਂ ਤੋਂ ਉਸ ਗੰਦੇ ਹੁਕਮਰਾਨਾਂ ਨੇ ਆਪਣੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਵਾ ਕੇ ਉਹਨਾਂ ਨੂੰ ਮਰਵਾ ਕੇ ਅਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਜਿਹੜਾ ਸਿਫਾਰਸ਼ਾਂ ਕੀਤੀਆਂ ਜਾ ਰਹੀਆਂ। ਇੱਕ ਜਲ੍ਹਿਆਂਵਾਲੇ ਬਾਗ ਦੇ ਵਿੱਚ ਕਾਂਡ ਹੋਇਆ ਸੀ, ਜਨਰਲ ਡਾਇਰ ਨੂੰ ਉਦੋਂ ਬ੍ਰਿਟਿਸ਼ ਸ਼ਾਸਨ ਨੇ ਉਹਨੂੰ ਸਨਮਾਨਿਤ ਕੀਤਾ ਸੀ। ਕੱਲ੍ਹ ਅਸੀਂ ਬਲਿਦਾਨ ਦਿਵਸ ਮਨਾਇਆ ਸ਼ਹੀਦ ਆਦਮ ਸਰਦਾਰ ਊਧਮ ਸਿੰਘ ਦਾ, ਜਿਹਨੇ ਲੰਗਰ 'ਤੇ ਜਾ ਕੇ ਉਸਨੂੰ ਸੋਧਾ ਲਾਇਆ ਸੀ ਉਹਦਾ। ਉਸ ਇੱਕ ਬੰਨੇ 'ਤੇ ਸਾਡੇ ਉਹ ਸਰਮਾਇਆ ਨੇ ਜਿਹੜੇ ਉਹਨਾਂ ਨੂੰ ਬ੍ਰਿਟਿਸ਼ ਸਮੇਂ 'ਤੇ ਜਿਨ੍ਹਾਂ ਨੇ ਸਾਨੂੰ ਜਲ੍ਹਿਆਂਵਾਲੇ ਬਾਗ 'ਚ ਪੂਰੇ ਦੇਸ਼ ਦੇ ਲੋਕਾਂ ਨੂੰ ਜਿਹੜਾ ਕਤਲੇਆਮ ਕੀਤਾ ਸੀ, ਉਹਨਾਂ ਨੂੰ ਉਸ ਕਤਲੇਆਮ ਕਰਨ ਵਾਲੇ ਜਨਰਲ ਡਾਇਰ ਨੂੰ ਸਨਮਾਨਿਤ ਕਰ ਰਹੇ ਸੀ। ਅੱਜ ਵਾਲੇ ਜਨਰਲ ਡਾਇਰ ਜਿਹੜੇ IPS ਬਣਾਏ ਆ, ਅੱਜ ਵਾਲੇ ਜਿਹੜੇ ਬ੍ਰਿਟਿਸ਼ ਹਕੂਮਤ ਆ, ਜਿਹੜੀ ਭਾਜਪਾ ਹੈ, ਉਹ ਉਹਨਾਂ ਨੂੰ ਸਨਮਾਨਿਤ ਕਰਨ ਦੀਆਂ ਸਿਫਾਰਸ਼ਾਂ ਕਰ ਰਹੀ ਹੈ। ਉਸ ਦੇ ਵਿਰੋਧ 'ਚ ਅੱਜ ਪੂਰੇ ਜਗ੍ਹਾ ਪੁਤਲੇ ਫੂਕੇ ਗਏ। ਅੱਜ ਸਰਸੇ ਵੀ ਪੁਤਲਾ ਫੂਕਣਾ ਸੀ, ਲੇਕਿਨ ਇੱਕ ਜਗਮਾਲ ਵਾਲੀ ਜਿਹੜੀ ਸੰਤ ਸੀ ਉੱਥੇ ਗੱਦੀ ਵਾਲੇ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਸੋਚਿਆ ਵੀ ਚੰਗਾ ਨਹੀਂ ਲੱਗਦਾ, ਉਸ ਕਰਕੇ ਅੱਜ ਇਹ ਪ੍ਰੋਗਰਾਮ ਜਿਹੜਾ ਇੱਕ ਥਾਣੇ ਦਾ ਘਰਾਬ ਕੀਤਾ, ਜਿਹੜੀ 2 ਮਹੀਨੇ ਪਹਿਲਾਂ ਨਹੀਂ ਉਸ ਦੇ ਵਿਰੋਧ ਵਿੱਚ ਅਸੀਂ ਇੱਥੇ ਆਏ ਹਾਂ ਅਤੇ ਇਸੇ ਕੜੀ ਦੇ ਵਿੱਚ ਬੈਠੇ ਹਾਂ। ਇੱਥੇ ਤੁਸੀਂ ਦੇਖ ਲਿਆ, ਪਹਿਲਾਂ ਸਾਰਾ ਕੁਛ ਦੇਖ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਇਸ ਅੰਦੋਲਨ ਨੂੰ ਹੋਰ ਤਿੱਖਾ ਕੀਤਾ ਜਾਊਗਾ। 15 ਅਗਸਤ ਨੂੰ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣਗੇ ਅਤੇ ਜਿਹੜੇ ਨਵੇਂ ਕਾਨੂੰਨ ਆਏ ਆ, ਜਿਹੜੇ 3 ਕ੍ਰਿਮੀਨਲ ਲੋ, ਜਿਹੜੇ ਕਿ ਅੰਦੋਲਨਕਾਰੀਆਂ ਦੇ ਖਿਲਾਫ, ਆਮ ਜਨ ਦੇ ਖਿਲਾਫ ਇਹ ਭਾਜਪਾ ਲੈ ਕੇ ਆਈ ਹੈ, ਉਹਦੀਆਂ ਕਾਪੀਆਂ ਫੂਕੀਆਂ ਜਾਣਗੀਆਂ। ਨਾਲ ਹੀ ਜਿਹੜੇ ਟਰੈਕਟਰ ਮਾਰਚ ਦੇ ਵਿੱਚ MSP ਖਰੀਦ ਗਰੰਟੀ ਕਾਨੂੰਨ ਦੇ ਸਾਰੀਆਂ ਮੰਗਾਂ ਦੇ ਜਿਹੜੇ ਹਾਈਲਾਈਟ ਕੀਤਾ ਜਾਊਗਾ। 31 ਅਗਸਤ ਨੂੰ 200 ਦਿਨ ਪੂਰੇ ਹੋਣ 'ਤੇ ਸਾਰੇ ਮੋਰਚਿਆਂ 'ਤੇ ਲੱਖਾਂ ਦੀ ਗਿਣਤੀ ਕਿਸਾਨ ਪਹੁੰਚਣਗੇ। 15 ਸਤੰਬਰ ਨੂੰ
ਹਰਿਆਣੇ ਦੇ ਵਿੱਚ ਇੱਕ ਬਹੁਤ ਬੜੀ ਨੈਸ਼ਨਲ ਲੈਵਲ ਦੀ ਪੰਚਾਇਤ ਕੀਤੀ ਜਾਊਗੀ ਜਿੱਥੇ ਦੇਸ਼ ਭਰ ਦੇ ਕਿਸਾਨ ਆਗੂ ਹੋਣਗੇ ਅਤੇ ਦੇਸ਼ ਉੱਤਰੀ ਭਾਰਤ ਤੋਂ ਪੂਰੇ ਤੋਂ ਕਿਸਾਨ ਇਕੱਠੇ ਹੋਣਗੇ। ਜੋ ਉਚਾਣਾ ਦੀ ਅਨਾਜ ਮੰਡੀ ਨਵੀਂ ਅਨਾਜ ਮੰਡੀ ਤੋਂ ਜੀਂਦ ਜ਼ਿਲ੍ਹੇ ਦੀ ਉਚਾਣਾ ਦੀ ਨਵੀਂ ਅਨਾਜ ਮੰਡੀ ਦੀ 15 ਸਤੰਬਰ ਨੂੰ ਰੈਲੀ ਹੋਊਗੀ। ਉਸ ਤੋਂ ਬਾਅਦ ਅਗਲੀ ਰੈਲੀ ਜਿਹੜੀ ਕਿ ਜੀਟੀ ਬੈਲਟ ਦੇ ਵਿੱਚ ਪਿਪਲੀ ਦੇ ਵਿੱਚ 22 ਸਤੰਬਰ ਨੂੰ ਹੋਊਗੀ। ਇਹ ਸਾਰੇ ਪ੍ਰੋਗਰਾਮ ਮੋਰਚੇ ਦੇ ਨੇ ਅਤੇ ਕੱਲ੍ਹ ਇੱਕ ਪਿਊਸ਼ ਗੋਇਲ ਦਾ ਬਿਆਨ ਆਉਂਦਾ ਹੈ ਟੀਵੀ ਦੇ ਉੱਪਰ, ਉਹ ਕਹਿੰਦਾ ਵੀ ਮੈਂ ਹਮ ਕਿਸਾਨੋਂ ਅੰਦੋਲਨਕਾਰੀ ਕਿਸਾਨੋਂ ਕੋ ਨਿਮੰਤਰਣ ਦਿੱਤੇ ਹੈ ਵੀ ਹਮਾਰੇ ਸੇ ਬਾਤ ਕਰੇ। ਉਹ ਟੈਲੀਵਿਜ਼ਨ ਕੇ ਮਾਧਿਅਮ ਨਾਲ ਬੋਲਦਾ ਹੈ। ਸਾਥੀਓ, ਪਹਿਲੇ ਵੀ ਪ੍ਰਧਾਨ ਮੰਤਰੀ 378 ਦਿਨ ਜਦੋਂ ਮੋਰਚਾ ਲੱਗਿਆ ਸੀ ਉਹ ਕਹਿੰਦੇ ਸੀ ਵੀ ਮੈਂ ਇੱਕ ਕਾਲ ਦੂਰ ਆ, ਉਹ ਇੱਕ ਕਾਲ 300 ਬਹੁਤ ਸਾਰੇ 5-7 ਮਹੀਨੇ ਨਹੀਂ ਆਈ। ਅੱਜ ਉਹ ਗੱਲ ਸਾਡੇ ਪਿਊਸ਼ ਗੋਇਲ ਜੀ ਕ੍ਰਿਸ਼ੀ ਮੰਤਰੀ ਆਪਣੇ ਮੰਤਰੀ ਕਰ ਰਹੇ ਨੇ ਅਤੇ ਉਸ ਪਿਊਸ਼ ਗੋਇਲ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਜਿਵੇਂ ਤੁਸੀਂ ਚਾਰ ਦੌਰ ਦੀ ਵਾਰਤਾ ਪਹਿਲਾਂ ਕੀਤੀ 8 ਫਰਵਰੀ, 12 ਫਰਵਰੀ, 15 ਫਰਵਰੀ ਅਤੇ 18 ਫਰਵਰੀ ਨੂੰ, ਉਵੇਂ ਸਾਨੂੰ ਲੈਟਰ ਭੇਜੋ, ਨਿਮੰਤਰਣ ਭੇਜੋ। ਕਿਸਾਨ ਗੱਲ ਕਰਨ ਨੂੰ ਤਿਆਰ ਆ, ਅਸੀਂ ਮੰਗਾਂ ਵਾਸਤੇ ਆਪਣੀ ਗੱਲ ਕਰਨ ਨੂੰ, ਕਿਸਾਨ ਦੀ ਗੱਲ ਕਰਨ ਵਾਸਤੇ ਸੈਂਟਰ ਨੂੰ ਤਿਰਕਾਰ। ਦੇਖੀਏ, ਉਹਨਾਂ ਜੋ ਹਵਾਲਾ ਦਿਆ, ਕੋਈ ਜੋ ਜਗਮਾਲ ਵਾਲੀ ਡੇਰੇ ਮੇ ਪ੍ਰਕਰਨ ਹੈ, ਕਈ ਚੀਜ਼ਾਂ ਹੋਤੀ ਹੈ, ਸਮਾਜ ਮੇ ਰਹਿਤੇ ਹੈ, ਮਾਨਨੀ ਪੜਤੀ ਹੈ। ਲੇਕਿਨ ਹਮ ਆਪਕੇ ਚੈਨਲ ਕੇ ਮਦਦ ਸੇ ਕਹਿਣਾ ਚਾਹਤੇ ਹੈ ਵੀ ਉਹਨੇ 2 ਮਹੀਨੇ ਹੋ ਗਏ ਅਭੀ ਤੱਕ ਕੰਮ ਨਹੀਂ ਕੀਤਾ। ਅਗਰ ਉਹ ਕਾਰਵਾਈ ਕਰਤੇ ਹੈ, ਕਾਰਵਾਈ ਕਰਨੇ ਕੇ ਹਮਨੇ ਤੋ ਕਾਰਵਾਈ ਕਰਵਾਨੀ ਹੈ। 405 ਨੰਬਰ FIR ਕੱਟੀ ਹੋਈ ਹੈ, ਉਸ FIR ਪਰ ਉਸ ਪਰ ਗ੍ਰਿਫਤਾਰੀ ਹੋਤੀ ਹੈ, ਉਸ ਪਰ ਕਾਰਵਾਈ ਹੋਤੀ ਹੈ, ਤਾਂ ਹਮ ਸੰਤੁਸ਼ਟ ਹੈ। ਨਹੀਂ ਹੋਗੀ ਤੋ ਹਮਾਰੇ ਜੰਡੇ ਡੰਡੇ ਦਰੀਆਂ ਤਿਆਰ ਹੈ, ਹਮਾਰੇ ਸਾਥੀ ਤਿਆਰ ਹੈ, ਕਿਉਂਕਿ ਇੱਕ ਤਰਫ ਤੋ ਹਮ ਇੱਕ ਛੋਟਾ ਸਾ ਸਾਥੀ ਹੈ, ਉਸਕੋ ਗ੍ਰਿਫਤਾਰ ਕਰਵਾਨੇ ਕੇ ਲਈ, ਉਸਕੋ ਕਾਰਵਾਈ ਕਰਵਾਨੇ ਕੇ ਲਈ ਘੁੰਮ ਰਹੇ ਹੈ। ਦੂਸਰੀ ਤਰਫ ਜਿਨ੍ਹਾਂ ਨੇ ਹਮਾਰੇ ਉੱਪਰ ਗੋਲੀਆਂ ਚਲਾਈ, ਉਨਕੋ ਸਨਮਾਨਿਤ ਕਰਨੇ ਕੀ ਸਿਫਾਰਿਸ਼ ਕੀ ਜਾ ਰਹੀ ਹੈ। ਇਹ ਬਾਤ ਦੇਖੀਏ, ਉਨਕੀ ਸੰਤੁਸ਼ਟੀ ਤੋ ਹਮ ਸਦਾ ਹੀ ਸੰਤੁਸ਼ਟ ਹੈ, ਲੇਕਿਨ ਆਜ ਇੱਕ ਹਾਦਸਾ ਹੈ ਜੋ ਉਸਕੋ ਦੇਖਤੇ ਹੋਏ ਹਮ ਉਸਕੋ ਸਮਾਂ ਦੇਣੇ ਕੇ ਲਈ ਜੋ ਹੈ ਦੇਣਾ ਚਾਹੀਏ, ਦੇਣਾ ਪੜਾ, ਕਿਉਂਕਿ ਸਿਚੁਏਸ਼ਨ ਐਸੀ ਹੈ, ਇਸ ਲਈ ਉਹ ਸਮਾਂ ਦੇਣਾ। ਦੇਖਤੇ ਹੈ ਅਬ ਵਹਾਂ ਕੈਸਾ ਮਾਹੌਲ ਬਣਤਾ ਹੈ, ਉਹ ਡੇਰੇ ਕਾ ਜੋ ਮਸਲਾ ਹੈ, ਉਸਕੇ ਬਾਅਦ ਹਮ ਫਿਰ ਮੈਡਮ ਨੇ ਕਹਾ ਹੈ ਆਪਕੋ ਬੁਲਾਏਂਗੇ ਜਾਂ ਇਤਲਾਅ ਕਰੇਂਗੇ, ਕੈਸੇ ਕਰਤੇ ਦੇਖਤੇ।